ਨਾ ਉਹ ਨਮਾਜ਼ ਪੜ੍ਹ ਸਕਦੀ ਹੈ, ਨਾ ਉਹ ਰੋਜ਼ਾ ਰੱਖ ਸਕਦੀ ਹੈ, ਨਾ ਕੁਰਾਨ ਨੂੰ ਹੱਥ ਲਾ ਸਕਦੀ। ਇਹ ਹੈ ਸਾਡੀ ਔਕਾਤ। ਮੈਂ ਪਹਿਲੇ ਆਪਣਾ ਨਾਂ ਇਸ ਤੋਂ ਚਾਹਿਆ, ਮਤਲਬ ਬੰਦੇ ਕਬੜੀ ਵੰਜੇ ਵੀ ਇਹ ਹੈ ਸਾਡੀ ਔਕਾਤ ਤੇ ਮੁਕਾਬਲਾ ਕੁੱਲੋ ਨਾ ਮੁਹੰਮਦ ਨਾਲ। ਬਿਸਮਿਲ੍ਲਾ ਹਈਆ ਕਰ ਬੰਦਿਆ, ਹਈਆ ਕਰ। ਪੰਦਰਵੇਂ ਰੋਜ਼ੇ ਨੂੰ ਮੌਲਾ ਹਸਨ ਅਲੈਹਿ ਸਲਾਮ ਆਏ, ਬੀਬੀ ਪਾਕ ਦਾ ਰੋਜ਼ਾ ਹੈ। ਅਸਾਂ ਜੰਮੇ, ਮੈਂ ਉਹਨਾਂ ਦੇ ਬਾਰੇ ਨਹੀਂ ਆਖ ਸਕਦਾ, ਕੁਛ ਨਹੀਂ ਆਖ ਸਕਦਾ, ਮੇਰੀ ਔਕਾਤ ਨਹੀਂ। ਇਹ ਉਹ ਹਸਤੀ ਹਨ ਜਿਨ੍ਹਾਂ ਨੂੰ ਸਿਰਫ ਮੰਨਣਾ, ਇਹਨਾਂ ਦੀ ਤਲਾਸ਼ੀ ਨਹੀਂ ਲੈਣੀ। ਖਬਰਦਾਰ, ਇਹਨਾਂ ਨੂੰ ਅੱਲਾ ਜਾਣਦਾ, ਇਹ ਅੱਲਾ ਨੂੰ ਜਾਣਦੇ, ਅੱਲਾ ਇਹਨਾਂ ਨੂੰ ਜਾਣਦੇ। ਜਦੋਂ 15 ਮਾਹ ਰਮਜ਼ਾਨ ਨੂੰ ਮੌਲਾ ਹਸਨ ਅਲੈਹਿ ਸਲਾਮ ਦੀ ਆਮਦ ਹੋਈ ਹੈ ਮਦੀਨੇ, ਮੈਂ ਬੰਦਾ ਵੇਖਣਾ ਹੈ ਜਿਹੜਾ ਜਿੰਦਾ ਹੀ ਬੈਠਾ ਹੋਵੇ, ਮੋਮਿਨ ਹੀ ਹੋਵੇ, ਹੋਵੇ ਹੀ ਅਕੀਦੇ ਵਾਲਾ। ਕੂੜ ਦਾ ਜ਼ਿੰਮੇਵਾਰ ਮੈਂ ਨਹੀਂ, ਮੇਰੀ ਗੱਲ ਅਕੀਦੇ ਵਾਲੇ ਬੰਦੇ ਨਾਲ ਹੈ। ਮੈਂ ਸ਼ੇਰ ਪੜ੍ਹਨਾ, ਵੇਖਣਾ ਹੈ ਉਹ ਕਿਵੇਂ ਨਹੀਂ ਬੋਲਦਾ। ਮਿਨਾ ਤਰਲੇ ਵਾਲੀ ਤਾਂ ਗੱਲ ਕਦੀ ਕੀਤੀ ਨਹੀਂ, ਬੰਦੇ ਨਾਲ ਕਦੀ ਆਉਂਦੇ ਹੀ ਨਹੀਂ। ਠੀਕ ਹੈ, ਤਨ ਸਫਾ ਮਨ ਸਫਾ ਕੌਲੇ ਮੁਹੰਮਦ ਮੁਸਤਫਾ। ਚਿੱਟੇ ਡੀਆਂ ਜ਼ਾਕਰੀ ਕਰਨੀ ਜਿੱਤਣੇ ਤਾਂ ਮੈਂ ਜੀਂਦਾ। ਤਵੱਜੋ ਕਰਨੀ ਭਾਈਜਾਨ, ਮੈਂ ਮਦੀਨੇ ਡਿੱਠਾ 15ਵੇਂ ਰੋਜ਼ੇ ਨੂੰ ਮੌਲਾ ਹਸਨ ਅਲੈਹਿ ਸਲਾਮ ਆਏ, ਉੱਥੇ ਮੰਜ਼ਰ ਕੈਸਾ, ਦਿਮਾਗ ਚੱਕਰਾ ਗਏ, ਉੱਥੇ ਕਿਆ ਮੰਜ਼ਰ ਸੁਣਾਵਾਂ। ਦਹਲੀ ਜਮਰ ਤਜ਼ਾ ਹੈ ਤਹਾਲਤ ਤਵਾਫ ਮੇ। ਬਿਸਮਿਲ੍ਲਾ, ਆਬਾਦ ਰਹੋ, ਆਬਾਦ ਰਹੋ। ਸੁਣ ਸੁਣ ਕੇ ਹੱਕ ਬਣੇ ਤਾਂ ਬੋਲਣਾ, ਸੁਣਾ ਬਈ। ਦਹਲੀ ਜਮਰ ਤਜ਼ਾ ਹੈ ਤਹਾਲਤ ਤਵਾਫ ਮੇ, ਏ ਦਹਲੀ ਜਮਰ ਤਜ਼ਾ ਹੈ ਤਹਾਲਤ ਤਵਾਫ ਮੇ, ਇੱਕ ਆਬਦਾ ਕੇ ਗਿਰਦ ਇਬਾਦਤ ਤਵਾਫ ਮੇ, ਇੱਕ ਆਬਦਾ ਕੇ ਗਿਰਦ ਇਬਾਦਤ ਤਵਾਫ ਮੇ, ਹੈ ਇਨਮਾ ਯੁਰੀਦ ਕੀ ਆਇਤ ਤਵਾਫ ਮੇ, ਹੈ ਇਨਮਾ ਯੁਰੀਦ ਕੀ ਆਇਤ ਤਵਾਫ ਮੇ। ਨਚਲੇ ਬਤੂਲ ਕਾ ਜਫ ਕਤ ਅਫਦਾ ਘਰ ਹੈ, ਨਚਲੇ ਬਤੂਲ ਕਾ ਜਫ ਕਤ ਅਫਦਾ ਘਰ ਹੈ, ਨਚਲੇ ਬਤੂਲ ਕਾ ਜਫ ਕਤ ਅਫਦਾ ਘਰ ਹੈ, ਫਰਜ਼ੰਦ ਹੈ ਨਮਾਜ਼ ਮੇ ਮਾਰੋ ਜ਼ਦਾਰ ਹੈ। ਵਾਹ ਵਾਹ, ਜਿਹਦਾ ਆਪਣਾ ਪੁੱਤਰ ਜਵਾਨ ਹੋਵੇ, ਨਿਤ ਅਹਦੇ ਜ਼ਾਤ ਖੁਦਾ ਕੋ ਪੁੱਤਰ ਜਵਾਨ ਦੀ ਮੌਤ ਦਾ ਸਦਮਾ ਦਿਖਲਾਵੇ ਨਾ ਪਿਓ। ਸੁਲਤਾਨੀ ਆਹੀ ਆਖੇ
ਨਾਲ ਕੇ ਲੈ ਲਾਗੂ ਓ ਮੈਂ ਕੁਝ ਨਹੀਂ ਦਿਸਦਾ ਬਾਦ ਅਕਬਰ ਦੇ ਖਤ ਕੌਣ ਲਿਖੇ ਦੁਖੀਆ ਕੋ ਬਸ ਸੁਣੋ ਮੈਂ ਸਾਹਿਬ ਥੱਕੀ ਹੋਈ ਆਵਾਜ਼ਾਂ ਮੁੱਕੇ ਸੁਰਨ ਲੇਕਿਨ ਮੈਂ ਅਲੀ ਅਕਬਰ ਦਾ ਜ਼ਾਕਰਾਂ ਅੱਜ ਸੁਣੋ ਸ਼ਹਾਦਤ ਮੇਰੇ ਕੋਲੋਂ ਤੁਸਾਂ ਸਾਰੇ ਮੁਕਾਣੀ ਆ ਬੈਠੇ ਹੋ ਅੱਜ ਦੇ ਦਿਨ ਦਾ ਜ਼ਾਕਰੀ ਚੂਏ ਆਖਰੀ ਪੁਰਸਾ ਬਾਅਦ ਨੋਏ ਖਾਨ ਮੌਲਾ ਦੇ ਸਾਈਆਂ ਦੇ ਰਾਜ ਪੁਰਸਾ ਦੇ ਸਿੰਘ ਅਲੀ ਅਕਬਰ ਦਾ ਜ਼ਾਕਰ ਪੜਦੇ ਇਤਨਾ ਸੋਹਣਾ ਹਾਈ ਮੇਰਾ ਬਾਦਸ਼ਾਹ ਜਦਾਂ ਦਾ ਤੁਰਿਆ ਜਵਾਨੀ ਹੱਥ ਵਧੀ ਮਲੇ ਦੀ ਬਿਸਮਿਲਾ ਸੈਨ ਰਾਜੀ ਮਲੋ ਬਿਸਮਿਲਾ ਮੈਂ ਆਪਣੀ ਮਰਜ਼ੀ ਨਾਲ ਸ਼ਹਿਜ਼ਾਦੇ ਦਾ ਜ਼ਾਕਰ ਨਹੀਂ ਬਣਿਆ ਮੇਰਾ ਚੁਣਾਵ ਕੀਤਾ ਗਿਆ ਹਰ ਨੌਕ ਜ਼ਾਕਰ ਕਈ ਨਾ ਕਈ ਬਾਦਸ਼ਾਹ ਦੇ ਹਿੱਸੇ ਦਾ ਮੈਂ ਹੁਸੈਨ ਬਾਦਸ਼ਾਹ ਦੇ ਸੋਹਣੇ ਪੁੱਤਰ ਦੇ ਹਿੱਸੇ ਦਾ ਇਤਨਾ ਸੋਹਣਾ ਹਾਈ ਅਲੀ ਅਕਬਰ ਇੱਕ ਇੱਕ ਰਾਤ ਨੂੰ ਆਕਾ ਹੁਸੈਨ ਅਲੈਹ ਸਲਾਮ ਕਈ ਕਈ ਵਾਰੀ ਉੱਠ ਕੇ ਪੁੱਤਰ ਦਾ ਮੂੰਹ ਹੀ ਚੁੰਮਦੇ ਹੈ ਸੀਨਾ ਹੀ ਚੁੰਮਦੇ ਹੈ ਡਾਲੀ ਚੁੰਮਦੇ ਹੈ ਅਜੇ ਮੈਂ ਨਹੀਂ ਸਮਝਾ ਸਕਿਆ ਇਤਨਾ ਸੋਹਣਾ ਹਾਈ ਅਲੀ ਅਕਬਰ ਮਲਕਲ ਮੌਤ ਰੁਨਾ ਮੌਤ ਰੁਨੀ ਅਲੀ ਅਕਬਰ ਨਹੀਂ ਇੱਥੇ ਜਨਾਜ਼ਾ ਬਰਾਮਦ ਹੋਣੇ ਹਾਂ ਅਲੀ ਅਕਬਰ ਦਾ ਜਨਾਜ਼ਾ ਸੀ ਜਿਹੜੇ ਕਰਬਲਾ ਜਨਾਜ਼ਾ ਨਹੀਂ ਚਾਹ ਸਕੇ ਉਹ ਇੱਥੇ ਇਕੱਠੇ ਨਹੀਂ ਹੋ ਗਏ ਔਰ ਜ਼ਾਲਿਮ ਤੈ ਬੇਵਾਰਿਸ ਸਮਝਾਈ ਅਲੀ ਅਕਬਰ ਨੂੰ ਇਹ ਆ ਗਏ ਨੀ ਜਨਾਜ਼ਾ ਚਾਹਣ ਵਾਲੇ ਮੇਰੇ ਬਾਦਸ਼ਾਹ ਅਲੀ ਅਕਬਰ ਦਾ ਜਨਾਜ਼ਾ ਚਾਹਣ ਆ ਗਏ ਨੇ ਘੋੜੇ ਭਜਾ ਕੇ ਤੈ ਕਿਆ ਸਮਝੇ ਇਹਨਾਂ ਦੇ ਮੁੱਕ ਗਏ ਲਾਸ਼ਾਂ ਦੇ ਘੋੜੇ ਭਜਾ ਜਦੋਂ ਇਹ ਸ਼ਹਾਦਤ ਪੜੀ ਵੈਂਦੀ ਪਰਦੇ ਦੇ ਅੰਦਰ ਬਿਸਮਿਲਾ ਬਿਸਮਿਲਾ ਸਹਿਣ ਰਾਜੀ ਮੁਕਾਲੀ ਦੇ ਜਿਹਦਾ ਸੋਹਣਾ ਹਾ ਉਸ ਤੋਂ ਜ਼ਿਆਦਾ ਔਖਾ ਲਹਾਇਆ ਨੇ ਤੇ ਪਿਓ ਉਸ ਤੋਂ ਜ਼ਿਆਦਾ ਔਖਾ ਮੈਂ ਸੁਣੇ ਨਾ ਇਨਸ਼ਾਅੱਲਾ ਤੁਸੀਂ ਦੁਆ ਕਰ ਸੋ ਮੋਮਿਨ ਦੀ ਹਸਰਤ ਹੁੰਦੀ ਇਹ ਸਾਰੀ ਰਾਤ ਜਾਗ ਕੇ ਸਾਰਾ ਦਿਨ ਸੁਣ ਸੁਣ ਕੇ ਕਿਤਨੇ ਤਾਈਂ ਮੋਮਿਨ ਨਹੀਂ ਰਹਿੰਦਾ ਜਿਤਨੇ ਤਾਈਂ ਮਜ਼ਲੂਮ ਕਰਬਲਾ ਦੇ ਗਮ ਵਿੱਚ ਰੱਜ ਕੇ ਰੋਵੇ ਨੀ ਇਹ ਰੋਵਣ ਵਾਸਤੇ ਆ ਬੈਠੇ ਹੋ ਮੈਂ ਵੀ ਪੂਰੀ ਕੋਸ਼ਿਸ਼ ਕਰ ਸਾ ਕਿ ਹਰ ਮੁਕਾਣੇ ਦੀ ਮੁਰਾਦ ਪੂਰੀ ਹੋਵੇ ਗੁਨਾਹ ਮਾਫ ਹੋਵੇ ਜੰਨਤ ਦੇ ਹੱਕਦਾਰ ਸਾਰੇ ਬਣੀ ਕਿਉਂਕਿ ਇਹਦਾ ਰੋਵਣਾ ਜੰਨਤ ਹੈ ਮਮ ਬਕਾ ਅਲਲ ਹੁਸੈਨ ਓ ਅਬਕਾ ਓ ਤਬਾਕਾ ਵਜਬਤ ਲਹੁਲ ਜੰਨ ਜਿਹੜਾ ਹੁਸੈਨ ਦੇ ਗਮ ਚ ਰੋਵੇ ਜਾਂ ਰੋਏ ਜਾਂ ਰੋਵਣ ਦੀ ਸ਼ਕਲ ਬਣਾ ਲੈ ਉਹਦੇ ਉੱਤੇ ਜੰਨਤ ਵਾਜਿਬ ਹੋਵੇਂਦੀ ਸਸਤੀ ਕੀਤੀ ਸਾਡੇ ਇਮਾਮ ਨੇ ਭਾਵੇਂ ਇਹਦੇ ਉੱਤੇ ਅਲੀ ਅਕਬਰ ਦੀ ਜਵਾਨੀ ਲੱਗ ਗਈ ਜੰਨਤ ਸਸਤੀ ਕਰ ਦਿੱਤੀ ਜਦੋਂ ਇਹ ਭਾਈ ਜਾਨ ਜਦੋਂ ਸ਼ਹਿਜ਼ਾਦੇ ਦੀ ਸ਼ਹਾਦਤ ਪੜੀ ਵੈਂਦੀ ਹੈ ਪਰਦੇ ਦੇ ਅੰਦਰ ਇਹਦੀ ਦੋ ਮਾਵਾਂ ਆ ਵੈਂਦੀਆਂ ਇੱਕ ਪਾਲਣ ਵਾਲੀ ਇੱਕ ਅਤਾ ਕਰਨ ਵਾਲੀ ਜਦੋਂ ਕੋਈ ਗਾਫਲ ਹੋ ਪਾਉਂਦਾ ਹੈ ਅਤਾ ਕਰਨ ਵਾਲੀ ਤਲੀ ਹੱਟੇ ਕੇ ਉੱਠਦੀ ਹੈ ਤੇ ਠੱਡਾ ਸਾਹ ਭਰ ਕੇ ਦਿੱਤਾ ਮੇਰਾ ਅਕਬਰ ਦਿੱਠਾ ਜੋ ਕੋਈ ਨਾ ਜਦੋਂ ਅਲੀ ਅਕਬਰ ਤੁਰੇ ਖੇਮੇ ਤੁਰੇ ਬੀਬੀਆਂ ਪੱਥਰਾਂ ਨਾਲ ਮਾਤਮ ਕੀਤੇ ਮੈਂ ਤੁਹਾਡੇ ਕੋਲ ਪੁੱਛਦਾ ਬੋਰੇ ਵਾਲੇ ਦੇ ਗੈਰਤਮੰਦ ਅਜ਼ਾਦਾਰ ਤੁਹਾਡੀ ਮੁਕਾਨ ਕਬੂਲ ਹੋਵੇ ਦੁਆ ਕੀਤੀ ਕਰੋ ਆਪਣੇ ਅਜ਼ੀਜ਼ ਨੂੰ ਇਮਰਾਨ ਮਾਲਿਕ ਜ਼ਿੰਦਗੀ ਦਰਾਜ਼ ਫਰਮਾਵੇ ਜ਼ਿਕਰ ਹੁੰਦੇ ਰਹਿਣ ਹਰ ਬੰਦਾ ਨਹੀਂ ਇਤਨਾ ਜ਼ਿਕਰ ਕਰਾ ਸਕਦਾ ਯਾ ਹੁਸੈਨ ਬੀਬੀ ਅਦਿੱਤ ਹੈ ਮੇਰਾ ਅਕਬਰ ਡਿੱਠਾ ਜੋ ਕੋਈ ਨਾ ਮੇਰੇ ਉਸਤਾਦ ਸੈਯਦ ਗੁਲਾਮ ਬਾਦਸ਼ਾਹ ਬੋੜੀਆਂ ਵਾਲੇ ਫਰਮਾਏ
ਜਦਾਂ ਵੀ ਜਿੱਥੇ ਹੀ ਵਧੋਵੇ ਤੇ ਮੇਰੀ ਗੱਲ ਯਾਦ ਆ ਵਜੇ। ਗੱਲ 'ਚ ਕੱਪੜਾ ਪਾ ਲੈ ਅਤੇ ਹੱਥ ਬੰਨ ਕੇ ਸਹਿਦਾ ਨੂੰ ਮੇਰੀ ਤਰਫੋਂ ਆਖੇ, ਜੁਮਲਾ ਸਾਦਾਤ ਦੀ ਖਿਦਮਤ ਵਿੱਚ ਇੱਕ ਅਰਜ਼ੇ ਮੈਂ ਮੁਸਤਰਦਾ, ਕੋਈ ਸੈਦ ਨਾ ਪੁੱਤਰ ਕੋ ਸਿਹਰਾ ਪਾਏ ਗਿਆ ਲੋਹਦਾ ਪਿਓ ਅਕਬਰਦਾ। ਜਦਾਂ ਦੁਰ ਲਹਿ ਗਏ ਮਾਸੂਮਾਂ ਦੇ ਗਿਆ ਮਕਰੇ ਵਾਜ ਜ਼ਬਰਦਾ, ਸਾਡੇ ਵਸਣ ਦੇ ਮੌਸਮ ਗੁਜ਼ਰ ਗਏ ਬਚਦੀਨ ਪਿਆ ਸਰਵਰਦਾ। ਬਿਸਮਿਲਾ ਭਲਾ ਵੀ ਸਹਿਣ ਰਾਜੀ ਦੱਸ ਮੈਂ ਪਹੁੰਚਾ ਮਕਸਦ ਤੇ। ਤੁਸਾਂ ਵੈਣ ਸੁਣੇ ਜਿਤਨਾ ਸੋਹਣਾ ਹੈ ਉਤਨਾ ਔਖਾ ਲਾਇਆ ਨੇ। ਇੱਕ ਨੇ ਲਾਲਸਾ ਤੁਹਾਨੂੰ ਸੁਣਾਇਆ ਹੈ, ਇਹ ਮੈਂ ਕਈ ਘੰਟੇ ਪੜ੍ਹ ਸਕਦਾ ਹੈ ਸ਼ਹਾਦਤ। ਅਗਰ ਮੈਨੂੰ ਬੰਦੇ ਆਖੇ ਨਾ ਦਸ ਦਿਹਾੜੇ ਸਿਰਫ ਅਲੀ ਅਕਬਰ ਦਾ ਮਜ਼ਮੂਨ ਪੜ੍ਹਨੇ, ਹੋਰ ਕੋਈ ਨੂੰ ਪੜ੍ਹਨਾ, ਮੈਂ ਪੜ੍ਹ ਸਕਦਾ। ਹਾਂ, ਬਹੁਤ ਬੜਾ ਵੱਡਾ ਮਜ਼ਮੂਨ ਹੈ। ਇੱਕ ਹਿੱਸਾ ਤੁਹਾਨੂੰ, ਇੱਕ ਛੋਟੀ ਜਿਹਾ ਹਿੱਸਾ, ਛੋਟਾ ਜਿਹਾ ਤੁਹਾਨੂੰ ਸੁਣਾਉਣਾ, ਇਹੋ ਕੋਈ ਤੁਸੀਂ ਬਰਦਾਸ਼ਤ ਕਰ ਸਕਸੋ। ਰਾਤ ਕਾਫੀ ਗੁਜ਼ਰ ਗਈ, ਅਲੀ ਅਕਬਰ ਨੂੰ ਬਰਛੀ ਲੱਗੀ, ਮੈਂ ਫੁੱਲ ਕੋਈ ਨਹੀਂ ਪੜ੍ਹਨਾ। ਜਦੋਂ ਲੱਗਾ ਮੇਰੇ ਬਾਦਸ਼ਾਹ ਨੂੰ ਨੇਜ਼ਾ, ਮੈਂ ਉਹਨੂੰ ਫੁੱਲ ਸੱਜਾ ਨਾ, ਮੈਂ ਉਹ ਪਰਦੇਦਾਰਾਂ ਦੇ ਮਸਾਹਿਬ ਜਿਹੜੇ ਨੂੰ ਮੈਥੋਂ ਨਹੀਂ ਪੜ੍ਹੇ ਪੈਂਦੇ, ਮੈਂ ਕੋਸ਼ਿਸ਼ ਕਰਦਾ ਮੇਰੇ ਕੋਲ ਸਖਤ ਲਫ਼ਜ਼ ਨਾ ਨਿਕਲੇ। ਸੈਣੀ ਦੇ ਮਸਾਹਿਬ ਜਵਾਨਾਂ ਦੀ ਸ਼ਹਾਦਤਾਂ ਮੈਂ ਉਹਨੇ ਪੜ੍ਹਨੀਆਂ, ਅਕਸਰ ਪੜ੍ਹਦੇ ਹੀ ਆ। ਜਿਵੇਂ ਹਿੰਦ ਨੇਜ਼ਾ ਜਿਗਰ ਵਿੱਚੋਂ ਪਾਰ ਹੋਇਆ, ਅਲੀ ਅਕਬਰ ਨੂੰ ਨੇਜ਼ਾ ਲੱਗਾ, ਇਹ ਸਾਗੀ ਪਾਕ ਮੁਹੰਮਦ ਆਈ, ਬੋਲਦਾ ਹੀ ਪਾਕ ਮੁਹੰਮਦ ਵਾਂਗ ਆਈ, ਬਾਂਦਾ ਵੀ ਉਨੇ ਆਈ, ਟੁਰਦਾ ਹੀ ਉਨੇ ਆਈ, ਸੂਰਤ ਹੀ ਉਨੇ ਆਈ। ਮੈਨੂੰ ਦੱਸੋ ਸ਼ੀਆ ਤਾਂ ਸੁਣਿਓ, ਅਗਰ ਪਾਕ ਮੁਹੰਮਦ ਖੁਦ ਹੁੰਦੇ ਇਹ ਨੇਜ਼ਾ ਨਾ ਮਰੇਂਦੇ? ਜਿਹੜੇ ਜਨਾਜ਼ੇ 'ਚ ਨਹੀਂ ਰਲੇ ਨੇਜ਼ਾ ਹੀ ਮਰੇਂਦੇ। ਜੇ ਸ਼ਬੀਦ ਨੇ ਹਯਾ ਕੀਤਾ ਉਹ ਖਤਮ ਕਰ ਸਕਦੇ ਨੇ। ਇਹ ਨੇਜ਼ੇ ਵਾਲਾ ਜ਼ਖਮ ਅਸਾਂ ਤੁਹਾਨੂੰ ਸੁਣਾਏ, ਅੱਜ ਕੁਛ ਚੰਦ ਜ਼ਖਮ ਤੁਹਾਨੂੰ ਹੋਰ ਹੀ ਸੁਣਾਵਾਂ। ਇਹ ਬਰਛੀ ਲੱਗਣ ਨਾਲ ਤਲਵਾਰ ਛੁੱਟ ਗਈ, ਇਹਦੇ ਸੱਜੇ ਖੱਬੇ ਦਸਤਾਰ ਜੜ ਗਈ। ਅਲੀ ਅਕਬਰ ਆਪਣੀਆਂ ਦੋਵੇਂ ਬਾਹਾਂ ਘੋੜੇ ਦੇ ਗਲ 'ਚ ਪਾ ਲਈਆਂ ਅਤੇ ਆਖਿਆ, ਮੇਰਾ ਪਿਓ ਜ਼ਈਫ ਹੈ, ਮੈਂ ਜਵਾਨ, ਜਿਤਨਾ ਹੋ ਸਕਦੇ ਖੇਮੇ ਪਹੁੰਚਾ। ਉਹ ਪਿਓ, ਪੁੱਤਰਾਂ ਦੀਆਂ ਲਾਸ਼ਾਂ ਨਹੀਂ ਚਾ ਸਕਦੇ, ਤੂੰ ਕਿਤਨੇ ਬਰਦਾਸ਼ਤ ਕਰ ਸਕੇ ਜਿਹੜੀ ਮੇਰੀ ਤਹਿਕੀਕ ਘੋੜਾ ਦੌੜ ਰਿਹਾ ਖੇਮੇ ਵਾਲੇ ਪਾਸੇ, ਜਾਂ ਇੱਕ ਲਾਈਨ ਨੇ ਸਰਕਾਰ ਅਲੀ ਅਕਬਰ ਦੇ ਘੋੜੇ ਦੀ ਸੱਜੀ ਅੱਖ 'ਚ ਤੀਰ ਮਾਰਿਆ, ਹੈਵਾਨ ਆਈ ਰੁੱਖ ਦੂਸਰੇ ਪਾਸੇ ਬਦਲ ਗਿਆ, ਕੰਨ ਖਾਲੀ ਦਿੱਤੀ ਨੇ ਜਵਾਨ ਦੀ ਚਾਮੀਆਂ, ਇਤਨੀਆਂ ਤਲਵਾਰਾਂ ਮਾਰੀਆਂ ਅਲੀ ਅਕਬਰ ਦੀ ਪੁਸ਼ਤ ਤੇ ਹੱਥ ਛੁੱਟਣ ਲੱਗ ਗਏ। ਹਕਲ ਮਾਰ ਕੇ ਫਰਮਾਨ, ਬਾਬਾ ਮੈਂ ਲਾਹਦਾ ਪਿਆ, ਟਿੱਬੇ ਤੂੰ ਸੱਜਣ ਝੜ ਪਿਆ, ਅਕਬਰ ਮੈਂ ਵੀ ਆਦਾ ਪਿਆ। ਅੱਲਾਹ ਅਕਬਰ, ਬਿਸਮਿਲਾ ਕਰ ਬਾਲਾ ਉਹਨੇ ਸੈਦ ਜਾਣ ਪੇ ਔਖਾ ਟੁਰੇ, ਜਿਹਦੇ ਵਿੱਚ ਮੈਨੂੰ ਤੌਹੀਨ ਲੱਗੇ ਨਾ ਬਈ, ਤੌਹੀਨ ਪੀ ਉਹਦੇ ਮੈਂ ਨਹੀਂ ਪੜ੍ਹਨਾ, ਬਿਲਕੁਲ ਨਹੀਂ ਪੜ੍ਹਨਾ। ਹਾਂ, ਮੈਨੂੰ ਇਹਨਾਂ ਦੇ ਫਜ਼ਾਇਲ ਹੀ ਯਾਦ ਹੈ, ਮੈਂ ਇਹਨਾਂ ਦੇ ਮਸਾਹਿਬ ਹੀ ਪੜ੍ਹਦਾ, ਮੈਂ ਉਹ ਕੁਝ ਪੜ੍ਹਨਾ ਜਿਹੜਾ ਜਾਇਜ਼ ਹੈ। ਜਿਤਨੀ ਇੱਕ ਮੁਕਾਨ ਹੋਵੇ ਸੀ ਸਹਿਣ ਨੂੰ, ਜਿਤਨੀ ਮਨਜ਼ੂਰ ਹੈ ਮੈਂ ਉਹਦੇ ਉੱਤੇ ਰਾਜ਼ੀ ਹਾਂ। ਹਾਂ, ਔਖਾ ਟੁਰੇ ਮੌਲਾ ਅਤੇ ਭੇਣ ਦੇਖ ਲਿਆ ਜਿਹੜੀ ਭਈਵਾਲ ਹੈ, ਮੈਂ ਕੋਈ ਨਾ ਚਾਹਿਆ ਤੁਹਾਨੂੰ ਪਤਾ ਨਹੀਂ ਲੱਗ ਗਿਆ, ਮੈਂ ਪਾਕ ਨਾ ਨਹੀਂ ਚਾਹਿਆ, ਮੇਰੀ ਔਕਾਤ ਹੀ ਨਹੀਂ, ਮੈਂ ਸੈਦ ਹਾਂ, ਵੱਧ ਵੀ ਨਹੀਂ ਚਾਹੀਦਾ। ਮੈਂ ਕੋਈ ਮਜਬੂਰਨ ਚਾਹੁਣਾ ਹੀ ਪਾ ਵਜੇ, ਮੈਂ ਇਹਤਿਆਤ ਕਰਦਾ, ਮੈਨੂੰ ਅੱਲਾ ਦਿੱਤੀ ਹੈ ਬੇਟੀ ਅਤੇ ਮੈਂ ਗੱਡੀ ਸਫ਼ਰ ਕਰ ਰਿਹਾ। ਕਈ ਰਿਸ਼ਤੇਦਾਰ ਮੇਰੇ ਕੋਲ ਪੁੱਛਿਆ, ਸੈਦਜ਼ਾਦੀ ਨੇ ਬੇਟੀ ਦਾ ਨਾਂ ਕੇ ਰੱਖੇ, ਮੈਂ ਕਿਹਾ ਮੈਂ ਗੱਡੀ 'ਚ ਬੈਠਾ ਅਤੇ ਮੈਂ ਇੱਥੇ ਤੁਹਾਨੂੰ ਨਹੀਂ ਦੱਸ ਸਕਦਾ, ਡਰਾਈਵਰ ਹੀ ਇਹ ਮੇਰੇ ਸਹੁਰੇ ਵੀ ਹੈ, ਅਗਰ ਮੈਂ ਆਪਣੀ ਗੱਡੀ 'ਚ ਆਪਣੀ ਧੀ ਦਾ ਨਾਂ ਨਹੀਂ ਦੱਸ ਸਕਦਾ, ਅੱਬਾਸ ਦੀ ਸੈਨ ਦਾ ਨਾਂ ਤੁਹਾਨੂੰ ਕਿਵੇਂ ਸੁਣਾਵਾਂ? ਅਗਰ ਮੈਂ ਉਹਨਾਂ ਦਾ ਪਾਕ ਨਾਂ ਚਾਹ ਸਹੀ ਸਹੀ ਤਾਂ ਅਦਬ ਔਰ ਇਹਤਰਾਮ ਦੇ ਨਾਲ ਚਾਹ ਸਾ। ਤੋ ਮੇਰਾ ਭਾਈ ਸੁਣੀ ਸੁਣੀ ਜੁਮਲਾ, ਔਖਾ ਟੁਰਦਾ ਡਿੱਠਾ ਫਿਰਾ ਨੂੰ ਅਤੇ ਭੇਣ ਨੇ
भईवाल भेण बिरादे भईवाल भेण उस पर्देदार आखे बुरके पाओ नहीं बचता मेरा हुसैन अकबर लह गया भेणी तैयार बैठा सैयद इतने दे खेमे दे दर ते आ गए फिर मैं आलिया तू सब बाहर नहीं आना थोड़ा पर्दा मैं अकबर नाल ज्यादा प्यारा है मैं जल्दी मुकैदा पे जल्दी मुकैदा पे अपने भाई टाइम दे बीबी फरमाया मैं तू प्यारा है इन क्यों टूर दें सहीदा दे फितरत प्यो जू हम मेरा अकबर लै गया बीबी जी मैं इन टुरदा नहीं देख सकती सहीदा दे माफी दे हूं मैं सीधा टुर सा तू बाहर ना थोड़ा पर्दा मैं ज्यादा प्यार है बीबी फरमाया सीधा टुर एक मेरी गल मन एक बार मैं जींदा मिले से सही दादा क्यों क्यों इस शर्त जरूरी है बीबी यदि मैं पले दियम तो पूछ दियम पला भी क्या दे से अदा तेरा डाडी वांगू जनाजा रात जैसा पूछ नहीं तो गल तू टुरिया वे ना मेरा जनाजा कहते थे मैं लाई मैं जो शाम जो रोल के मरना मेरा जनाजा कह चावड़े सही दादा पूरी कोशिश करे सा भेड़ा रुक गई सैयद पुत्र दे सिरां दी आले पासे आके अजे दूर हाई कुछ कदम अली अकबर उठे इमाम ने पुत्र नु तड़पदा दिते ए दोवें हाथ इन छाती ते एड़िया शहजादा जमीन ते रगड़ रहे जिथे एड़िया रगड़ दे ना उथे निशान न लिखे हैं ए सिरां दी आले पासो इन दूर मौला हैं ते इथे मौला ने दुआ दे हाथ चन मालिक गवाह रामी इसे हिक दे विच एक लफ्ज दे विच कायनात बन दे जिनू कोई बंदा समझ नहीं पै सकदा मौला हुसैन अलैहि सलाम आखे मालिक गवाह रवे मैं तेरे राह ते अकबर दे छोड़ ओ सजे ते मैं इत्थे तक आ गया आखे दा गा वन्या आखे दा भेड़ी कोल वल वन्या गैब तो वादे ये वाह हुसैन पुत्र समझ के नहीं वेदा ता शहीद समझ के वन अकबर नु बंसी खा गई बस तमहीद खत्म मैं वैन शुरू पे करे ना अगले कदम सगत इन जाए जिम्मे झिक दो पानी आ दे ए, ए मिट्टी तू पुत्र दा सर चाहे चेहरे ते धूल लगी पई आई अली अकबर दे चेहरे ते धूल आई खून ही आई चाक झोलिए पाए आबाद नाल धूल साफ कीती अकबर सज्जा हाथ कमदा कमदा मथे ते लगाए बाबा मैं दे सलाम अखां बाद च खोलियां पहले सलाम कीते नेरा जो लगो है तलवारा जो लगी हुई हैं जद बाबे दे चेहरे ते नींद पई है सैयदा दे बाबा झड़िया मैं धूल तुहाडे चेहरे ते क्यों है सैयदा दे अकबर तू एक बारी झड़िया है मैं कदम कदम ते झड़िया बिस्मिल्लाह बिस्मिल्लाह बड़े हौसले नाल मसाहब सुने सौखा पढ़ना ही नहीं सौखा सुनना ही नहीं तू सब सुनना आए हो मैं पढ़ना आया सैयदा दे अकबर वाकई मैं गरीबा क्यों बाबा सैयदा दे अगे दोवे हाथ मथे ते लैना हो अज एक हथ नाल सलाम क्यों की हथ बन गया था बाबा दुए हथ ले ओ शह छुपाई पिया जड़ी बुढ़ा प्यो नहीं रे चलना सैयदा दे हथ जा मई मामा मैनू दसा जे बच्ची मारी है कदी नहीं बाबा तेरी कसम जान के भले दे रहे तुड़े दे रहे तो जा नेजा डिठो है नेजा कई नुवादन डिठो है आओ जिन्ना नहीं डिठो है मैं दसा किवे होंदा नेजा ए इतना लंबा अगे होंदा लोहे दा भाला इतना लंबा पीछे होंदी है लकड़ी लकड़ी दा दस्ता इत्थे लोहा ते लकड़ी एक जान कर देंदे इस लोहे नु दोहा दो पासे मुंह होंदे तलवार नुमा अगे किसे नेजे दी एक नोक होंदी है कई दियां दो होंदियां कई दियां त्राए होंदियां समझ आ गई ए इत्थों ताईं लोहा पिछे लकड़ी सैयदा दे हथ जा
मैं देखा मेरा किवें जोड़िया ने अली अकबर हाथ चाहे इमाम ने क्या दिखा लोहे दे तू लकड़ी कटी खड़ी है सैयद अदे अकबर एक किवें जोड़िया ने बाबा लोहा मैं दे जिगर चली है लकड़ी पकड़ के तलवार दे नाल कठे दे रहन सैयद अदे अकबर दा कातिल तेरी नस्ल बर्बाद होवे ओ ते मेरे पुत्र नु तकलीफ है दी है उतला थोड़ा जो खोल बिस्मिल्लाह बिस्मिल्लाह सैन राजी भला वे तुहाडा वाह मेरे बादशाह दे मुकानी ओ मेरी सैन मुकान दे वाला ले शाला जिंदगी होवे सैयदा दा इन क्यों तोड़िया ने बाबा तुहाडा सबर देखना चाहंदे सैयदा दा मैं दा सबर मेरी माँ बतूल है इमाम ने आस्ती ना उल्टी है अली अकबर दे सजे पास अपने दोवे जानू जमीन ते देख तू मैं रिल रिल करबला आ सक रहा है सोच आ जा चल करबला चली जमीन गरम रहे ते पुत्र दिलाश पहिए जिगर जने जा टुटो है सजे पासे इमाम ने दो हजार जमीन ते टेके ए बर्छी ए हाथ पाए बर्छी नु हलाए बर्छी नहीं हली जमीन हल गई है अली अकबर पियो दी जारी ते अल्लाह कदा बाबा मैं नहीं हलिया जमीन हल गई है सैयदा दा जान दा मेरा सोहना बचड़ा बिस्मिल्लाह जवानी माने बाबा ए बर्छी इन नहीं निकलनी जिम्मे तू सकट दे पे हो सैयदा दे क्यों नहीं निकल दी अली अकबर दा बाबा इस बर्छी दे त्राए मुंह बाबा कुंडिया मुड़िया हुई है एक कुंडी मेरे जिगर चे दो पसलियां दे नाल फस गई है सैयदा दा डसा किवें कढ़ा कि ना मातम कर मेरे पास देखे अली अकबर दा बाबा सजा जानू मेरी छाती दे रख ले ਦਾੜੀ ਚੁੱਪ ਕੇ ਆ ਤੇ ਤੇਰੀ ਸਲਾ ਤੂੰ ਸਦਕੇ ਬਿਸਮਿਲਲਾ ਜਿਉ ਮਾਤਮੀ ਤੇਰੇ ਮਸ਼ਵਰੇ ਤੂੰ ਕੁਰਬਾਨ ਬਿਸਮਿਲਲਾ ਕਰਾਂ ਮਾਲਕ ਮੈਨੂੰ ਤਾਕਤ ਦੇ ਮੇਰੀ ਜੋ ਤਾਕਤ ਨਹੀਂ ਜਿਵੇਂ ਮੈਂ ਸ਼ਹਾਦਤ ਪੜਨਾ ਚਾਹਨਾ ਥੱਕੇ ਹੋਇਆ ਹੈ ਲੇਕਿਨ ਸੈਨ ਮਿਹਰਬਾਨੀ ਕਰੇ ਸੀ ਸੈਯਦ ਪੁੱਤਰ ਦੇ ਮਸ਼ਵਰੇ ਤੇ ਅਮਲ ਕੀਤਾ ਹੀ एक जानू सजियो एक खबियो बच्चे जात पाए अली अकबर दी अखा बंद हो गई बस भाई मसाइब शुरू हो गया ए जवान दी अखा बंद हो गई नहीं समझिया अली अकबर पुत्रे हुसैन वाला बाबा है प्यू दे सामने पुत्र दी अखा बंद हो गई भावे जो साबरा दा सुनता नहीं बच्ची छुट गई पुत्र दे मुंह ते झुक के आदे रखी बंद ना कर मेरिया भेड़ा दरवाजे ते अगर मैं तेनू जिंदा ना घेन गया मेरिया भेड़ा मर वैसे बिस्मिल्लाह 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 या सैयदा हर अख दी मंजूरी फरमा हर अख दी मंजूरी होए सैयदा दे अगर मैं तेनु जिंदा ना खिल गया मेरिया भेणी दरवाजे ते खड़ी न मर वैसे जेडे 18 साल दे जवान बैठे हो शाला भेणा नु नसीबो सैयदा दे मेरिया भेणा मर वैसे पियो दी झोली एक जवान तड़पे बाबा जी मैं तुहानु प्यारी है मदीने आली मैनू प्यारी है तुसा हुण वादा कीता है मैं 28 रजब नु कीता है पहले मेरी भेण मिला वाद तेरिया नु मिल सा इमाम ने नके इमामत लाई है सैयदा दा देख मैं सोना बचड़ा अली अकबर दा बाबा जिवे जंदरे मार के टुरिया से उन्ने जंदरे लगे होन इत्थे मेरी भेण काई नहीं वेड़ा खाली है नाने दे रोजा हलदा पे सैयदा दे अजे ना हले
बाबा मेरी भेड़ जाई रही सैयदा दे उठे वे जिथे पेरे लवाया आदा बाबा हाथ रो कला बबाइए कि मैं दिथे ही बाबा पेरा दे निशाना दे मुए रो रो के आदिये तैने ना किसे कदम दे मिट गए वीरों ने मैं दिया किया लेनी सावन अजो वेचिया साडे अली अकबर ने बाबा हाथ हटाओ वालिया भेड़ा नहीं मिलना है हाथ हट गया आप अली अकबर हाथ पैर सीधे किते बाबा कट बरछी तेरी कसम बाबा न हथल सी न पैर सी रसी भी कई नहीं बधोई कोई नहीं बाबा ओफी न कसम अकबर मैं तय नहीं पी हुआ न मैं हाथ कम सी मेरी अखा में पट्टी काई नहीं अली अकबर आदा बाबा वत एक गल तो ओ आयन जा कोई ना जिन पट्टी बधी आई जिन हाथ पैर बधा है सैयदा दे आदम तू घन के नान ते सारे नबी आ गए बाबा डाडे इब्राहिम नु सडो डाडा इस्माइल आवे दादी हाजरा आवे ए सारे नबी आ गए ए अली अकबर सुतो है प्यू दे पास देख के दा बाबा पर्ची कर इमाम ने पर्ची छत पाए तू कि मैं सुन से मैं कि मैं पर्स से ये नारे तकबीर बुलंद की ते अल्लाह अकबर इस इलाके अल कली पर्ची नहीं कले जा नाल लगाए नबी कर कर के तुर पैन आदन अल्लाह तू जान हुसैन जाने तू जान अकबर जाने आवाज दे हो रे अच्छा हो बिस्मिल्लाह सैयद राजीव बिस्मिल्लाह भला भी भाई सुनी मत साहेब एक खून का फुहारा नहीं पर नाला खून का शुरू हो गया हाँ एक छोटा जख्म है जो फार हो गया सैयद अकबर मेरी मदद कर बाबा मैं केड़ी मदद करा अकबर अपनी दोवे बावा मेरे गल पा ए अली अकबर प्यो दे गल च बावा पाए ए इमाम ने पुत्र दम सर इथे मोंडे ते रखे ए कमर दे पिछु दोवे हाथ पा एक कदम चेंदे ते मुंह चुमदे अकबर वाला न होवे मेरी भेड़ा दरवाजे ते खड़ी है बाबा इस तटरो में दो खैरे लाजे लाजे तू बात वजन घटता गी है कहे पशावादा दिए मैं तेरा नाना मुहम्मदा कहे पशावादा दिए मैं तेरा बाबा अलिया कहे पशावादा दिए मैं तेरी माँ बतूगा मैं वैन करने ते जनाजा घिरना वे टुरदा है सैयद खेमे नेड़े आ गए इसे वैन ते जनाजा वे ਜਦੋਂ ਖੇਮੇ ਨੇੜੇ ਆ ਗਏ ਅਲੀ ਅਕਬਰ ਦੀ ਬਾਵਾ ਛੁੱਟ ਗਈ ਹੈ ਸਰ ਮੋਢੇ ਤੋਂ ਲਹਿਣ ਲੱਗ ਗਿਆ ਸਿੱਧਾ ਜਲਦੀ ਦੇ ਨਾਲ ਜ਼ਮੀਨ ਤੇ ਬਹਿ ਗਿਆ ਪੁੱਤਰ ਦਾ ਮੂੰਹ ਖੇਮੇ ਵਾਲੇ ਪਾਸੇ ਕੀਤਾ ਸੈਯਦਾ ਦਾ ਜਿੰਨਾ ਮਿਲਣਾ ਜੀ ਦੇ ਅਕਬਰ ਕੋ ਹੁਣ ਜਲਦੀ ਬਾਹੇ ਬਰਕਾਰ ਜ
ਸੋਚਦਾ ਮੈਂ ਜਾ ਦਾੜੀ ਲਹਾਦਾ ਇਹਦੇ ਹੱਥ ਤੇ ਪੇਲੇ ਬਣਾਵੇ ਪਹਿਲੇ ਪਹਿਲੇ ਚੌਂ ਸਾਲਾਂ ਦੀ ਸਹੀ ਆਜ਼ਾਦੀ ਹੈ ਜੇ ਅਕਬਰ ਦੇ ਸੀਨੇ ਤੇ ਅਲੀ ਹਸਰ ਸਮਾਇਆ ਅਲੀ ਅਕਬਰ ਛੱਡਾ ਸਾਹ ਭਰਿਆ ਇਮਾਮ ਫਰਮਾਇਦੇ ਅਕਬਰ ਇਨ ਕਿਉਂ ਡਿੱਠੇ ਅਲੀ ਅਕਬਰ ਉਹ ਕਹਦਾ ਅਜੋ ਦੇਖ ਕੇ ਪਾਸੇ ਅਸਗਰ ਦੇ ਈ ਗਾਲੂ ਦਿਲ ਅਜੋ ਵੀਰ ਦਾ ਬਦਲਾ ਲਗਣ ਦਮਾ